मेरा नाम रजवंत सिंह चिलाना है। तो मैं पंजाब पैदा होया सी, ते उत्थे पंजाब यूनिवर्सिटी पढ़ता रहा। तो उस तो बाद मैं राजस्थान यूनिवर्सिटी जयपुर मूव गया, उतो हायर एजुकेशन वास्ते। आई डिड BSc MSc इन बायोलॉजी एंड दैन बैचलर ऑफ लाइब्रेरी साइंस एंड मास्टर ऑफ लाइब्रेरी साइंस एंड PhD राजस्थान यूनिवर्सिटी जयपुर तो। उस तो बाद मैं दिल्ली यूनिवर्सिटी आ गया, दिल्ली यूनिवर्सिटी मूव हो गया एज ए लाइब्रेरियन। तो उत्थे फिर मैं तकरीबन 16 साल काम किया। पहले पंजाब ही बोर्न हो पढ़िया, तो मैट्रिक तो बाद प्री यूनिवर्सिटी होंगे पंजाब यूनिवर्सिटी का, उत्थे पढ़ते रहे। उस तो बाद फिर असी राजस्थान मूव हो गए, उत्थे फिर मैं BSc की बायोलॉजी, दैन आई डिड मास्टर्स इन बायोलॉजी। ते उस तो बाद फिर मैं रिसर्च शुरू की बायोलॉजी की फिशरीज से, फिशेज उत्ते। लेकिन मेरा जो एग्जामिनर सी या जो मेरा रिसर्च गाइड सी वो अमेरिका चला गया 2-3 साल वास्ते। वो फिर मैं नाल नाल फिर मैं साढ़े डिपार्टमेंट से डिपार्टमेंट ऑफ लाइब्रेरी इंफॉर्मेशन साइंस मैं उत्थे एडमिशन ले लिया। 2 साल का प्रोग्राम से। तो फिर मैं क्या चलो है अच्छा रहेगा क्योंकि कई वैकेंसियां निकल रही हैं, ऐसे भी साइंस बैकग्राउंड अगर तुहाडा है तो तुहानू लाइब्रेरियन का बड़ा अच्छा जॉब मिलेगा, ते मेडिकल कॉलेज ते होर जगह। तो फिर मैं वो करता रहा नाल नाल। ते सवेरे मैं करता सी PhD का काम करता सी लैब जाके, शामी फिर दोपहरी मैं बैचलर्स मास्टर प्रोग्राम लाइब्रेरी साइंस के कोर्सेज अटेंड करने, शामी फिर फ्रेंच और रशियन सीखी। मैं रशियन में 2 साल का डिप्लोमा किया ये रूसी लैंग्वेज का, तो फ्रेंच सीखी 2 साल। वो फिर उदो फिर मैं जो मैं फिर टॉप किया, मैंने गोल्ड मेडल मिलया लाइब्रेरी साइंस, आई स्टूड फर्स्ट इन द यूनिवर्सिटी। तो फिर बड़ा इनकरेजमेंट मिलया। तो हाल ही हाल ही मैं कोर्स पूरा भी नहीं किया, तो दिल्ली यूनिवर्सिटी अप्लाई किया। दिल्ली यूनिवर्सिटी बड़ी वन ऑफ द बेस्ट यूनिवर्सिटी है किसी एशिया की। उन्होंने फिर मैंने कहा भी तुम एज ए लाइब्रेरियन आओ, तो फिर मैं दिल्ली यूनिवर्सिटी चला गया। तो फिर दिल्ली यूनिवर्सिटी तो मैं फिर क्या मैं PhD करना चाहता। दिल्ली यूनिवर्सिटी ने फिर मैं 3 साल की स्टडी लीव दी विद फुल पे भी तुम PhD करो। फिर मैं टॉपिक से मैं तुम दस यूनिवर्सिटी लाइब्रेरी बिल्डिंग्स इन इंडिया, उन्होंने क्रिटिकल स्टडी की 3-4 साल लगा के। तो उस तो बाद फिर मैं दिल्ली यूनिवर्सिटी सीनियर लाइब्रेरियन बन गया। तो फिर उस तो बाद टीचिंग मैं आ गया, उत्तर डिपार्टमेंट ऑफ लाइब्रेरी इंफॉर्मेशन साइंस मैं टीच करता सी एज एन असिस्टेंट प्रोफेसर। ते उस तो बाद फिर एक होर ऑर्गेनाइजेशन सी गुरु नानक फाउंडेशन, उन्होंने इंस्टीट्यूट खोलिया सी गुरु नानक इंस्टीट्यूट फॉर कंपैरेटिव स्टडी ऑफ रिलीजन। जिन्हें भी रिलीजन ने पूरे वर्ल्ड के उन्होंने कंपैरेटिव स्टडी उत्थे कराई जा रही थी। फिर उन्होंने डायरेक्टर ने मैंने बुलाया भी तुम 2 साल वास्ते छुट्टी लेके आओ दिल्ली यूनिवर्सिटी तो, ते असी वी वॉन्ट टू डिवेलप ए गुड लाइब्रेरी साढ़े इंटर रिलीजियस। फिर मैं उत्थे गया, तो वो फिर मैं 2 साल उत्थे काम किया। उस तो बाद फिर मैं दिल्ली यूनिवर्सिटी वापस आ गया, फिर थोड़े बाद साल उत्थे काम करके फिर देन आई मूव टू कैनेडा। चैलेंज शुरू से आए सी क्योंकि फैमिली नाल आए सी, ते उदों आए सी कि जॉब नहीं मिलता सी, ते इवन पगड़ी नाल टरबन नाल नहीं जॉब मिलते सी। मैं जिथे भी जाता सी वो परवाह ही नहीं करते सी, इंटरव्यू नहीं लेंदे सी, अप्लाई भी करते सी वो इंडिया देख के रख देंदे सी। फिर कई जगह वो कहते सी नहीं यू आर ओवर क्वालिफाइड, वी डोंट नीड PhD, तुसी PhD हो। फिर मैं PhD लिखना बंद कर दिता, मतलब अपनी एजुकेशन मैं खुद ही डिस्कार्ड करता भी मैं PhD नहीं हैगा, मैं उनकी वैल्यू नहीं हैगी अगर तुसी नहीं इतने रिकोगनाइज करते। फिर मैंने हौली हौली जॉब मिलना शुरू हुआ, पार्ट टाइम मिलिया ऑन कॉल टाइप। तो उस तो बाद फिर हौली हौली जो तुसी हार्ड वर्क करोगे ते तुसी मेहनत करोगे तो जरूर उनका फल मिलता है। फिर मैं हार्ड वर्क किया, फिर लैंग्वेज बैकग्राउंड हुंदा सी, जिथे भी लैंग्वेज उत्थे फिर जाते सानू प्रेफरेंस मिलती सी। फिर मैं जिथे भी अप्लाई करना मैंने मिल जाता सी जॉब, वैनकूवर पब्लिक लाइब्रेरी इन्नी वड्डी लाइब्रेरी सी, पहले मैं करता सी नहीं बुला, लेकिन जब तो पंजाबी दा लिखते सी या एक्सपीरियंस लिखते सी फिर वो बुलाने लग पे। उत्थे भी मैं काम किया, फ्रेजर वैली काम किया, फिर UBC काम किया, अच्छी अच्छी जगह सारी जगह जिथे भी जाते मिल जाता सी। लेकिन शुरू च जरूरी फ्रस्ट्रेशन हुंदा सी, 4-5 महीने बड़ा मतलब मुश्किल नाल होया। ते पर हौली हौली वाइफ नूं भी जॉब मिल गया स्कूल डिस्ट्रिक्ट, बिकॉज पंजाबियों नूं आना दी आंदी सी, बच्चों नूं अच्छा लगा इत्थे पढ़। मैनू लाइब्रेरी सरी पब्लिक लाइब्रेरी जॉब मिले क्योंकि इत्थे सरी कम्युनिटी पंजाबी स्पीकिंग सी जिहड़े आंदे सी लाइब्रेरी, लेकिन लाइब्रेरियन कोई नहीं सी।
ਫਿਰ ਉਹਨਾਂ ਨੇ ਮੈਨੂੰ ਐਜ ਏ ਪਾਰਟ ਟਾਈਮ ਲਾਇਬ੍ਰੇਰੀਅਨ ਸਰੀ ਪਬਲਿਕ ਲਾਇਬ੍ਰੇਰੀ ਰੱਖਿਆ ਅਤੇ ਮੇਰੀ ਵਾਈਫ ਨੂੰ ਪੰਜਾਬੀ ਆਉਂਦੀ ਸੀ, ਸ਼ੀ ਵਾਜ ਐਮ ਏ ਸਾਈਕੋਲੋਜੀ ਕਾਉਂਸਲਿੰਗ ਸੀ ਉੱਥੇ ਇੰਡੀਆ 'ਚ, ਉਹਨੂੰ ਫਿਰ ਇੱਥੇ ਸਰੀ ਸਕੂਲ ਡਿਸਟ੍ਰਿਕਟ 'ਚ ਜੋਬ ਮਿਲ ਗਿਆ ਕਿਉਂਕਿ ਸਾਡੀ ਪੰਜਾਬੀ ਕਮਿਊਨਿਟੀ ਦੇ ਬੜੇ ਬੱਚੇ ਸਕੂਲਾਂ 'ਚ ਪੜ੍ਹ ਰਹੇ ਸੀ ਅਤੇ ਉਹਨਾਂ ਦੀ ਬਹੁਤ ਪ੍ਰੋਬਲਮ ਆਉਂਦੀਆਂ ਸੀ, ਅਤੇ ਉਹ ਫਿਰ ਜਿਹੜੇ ਟੀਚਰ ਸੀ ਜਾਂ ਉੱਥੋਂ ਦੇ ਹੋਰ ਪ੍ਰਿੰਸੀਪਲ ਵਾਈਸ ਪ੍ਰਿੰਸੀਪਲ ਉਹ ਕਮਿਊਨੀਕੇਟ ਨਹੀਂ ਕਰ ਸਕਦੇ, ਉਦੋਂ ਸਾਡੇ ਟੀਚਰਸ ਜ਼ਿਆਦਾ ਪੰਜਾਬੀ ਸਪੀਕਿੰਗ ਨਹੀਂ ਸੀ, ਸਾਰੇ ਗੋਰੇ ਸੀ, ਅਤੇ ਉਦੋਂ ਬੜੀ ਦਿੱਕਤ ਆਉਂਦੀ ਸੀ ਵੀ ਇਹਨਾਂ ਦੇ ਮਾਂ ਪਿਓ ਨਾਲ ਕਿਸ ਤਰ੍ਹਾਂ ਗੱਲ ਕਰੀਏ ਕਿਉਂਕਿ ਪ੍ਰੋਬਲਮ ਹੈਗੀ ਸੀ ਉਦੋਂ ਵੀ ਬੱਚਿਆਂ ਦੀਆਂ, ਕੁੜੀਆਂ ਦੀਆਂ, ਮੁੰਡਿਆਂ ਦੀਆਂ ਜੋ ਪੜ੍ਹਦੇ ਸੀ ਅਪ ਟੂ ਗ੍ਰੇਡ 12। ਉਹ ਫਿਰ ਮੇਰੀ ਵਾਈਫ ਨੂੰ ਉਹਨਾਂ ਨੇ ਹਾਇਰ ਕੀਤਾ ਬਿਕੋਜ਼ ਆਫ ਪੰਜਾਬੀ ਲੈਂਗੁਏਜ, ਵੀ ਇਹਨੂੰ ਪੰਜਾਬੀ ਆਉਂਦੀ ਹੈ, ਨਾਲ ਕਾਉਂਸਲਿੰਗ ਹੈਗੀ। ਉਹ ਫਿਰ 2 ਸਾਲ ਕੰਮ ਕੀਤਾ, ਉਸ ਤੋਂ ਬਾਅਦ ਮੇਰੀ ਵਾਈਫ ਨੇ ਡੈਲਟਾ ਸਕੂਲ ਡਿਸਟ੍ਰਿਕਟ ਕੰਮ ਕੀਤਾ 4 ਸਾਲ, ਫਿਰ ਉਹ ਵੈਨਕੂਵਰ ਸਕੂਲ ਡਿਸਟ੍ਰਿਕਟ ਰਹੀ, ਵੈਨਕੂਵਰ ਸਕੂਲ ਡਿਸਟ੍ਰਿਕਟ ਤੋਂ ਉਹ 4-5 ਸਾਲ ਪਹਿਲੇ ਰਿਟਾਇਰ ਹੋਏ ਨੇ ਵੈਨਕੂਵਰ ਸੀ, ਉਹ ਕਾਫੀ ਮਤਲਬ ਪੰਜਾਬੀ ਕਮਿਊਨਿਟੀ ਨਾਲ ਇਨਵੋਲਵ ਹੈ। ਅਤੇ ਜਦੋਂ ਅਸੀਂ ਆਏ ਸ਼ੁਰੂ ਵਿੱਚ ਤਾਂ ਸਾਨੂੰ ਕੋਈ ਵੀ ਕਿਤਾਬਾਂ ਨਹੀਂ ਮਿਲਦੀਆਂ ਸੀ, ਨਾ ਲਾਇਬ੍ਰੇਰੀ ਵਿੱਚ ਨਾ ਪੰਜਾਬੀ ਜ਼ਿਆਦਾ, ਨਾ ਡਿਕਸ਼ਨਰੀਆਂ ਮਿਲਦੀਆਂ ਸੀ। ਮੇਰੀ ਵਾਈਫ ਨੂੰ ਅਸਾਈਨਮੈਂਟ ਮਿਲਦੇ ਸੀ ਵੀ ਤੁਸੀਂ ਇਹ ਜਿਹੜੇ ਨੋਟਿਸ ਸੀ ਸਕੂਲ ਦੇ ਰੂਲਸ ਰੈਗੂਲੇਸ਼ਨ ਪੰਜਾਬੀ ਟਰਾਂਸਲੇਟ ਕਰੋ, ਅਤੇ ਉਸ ਤੋਂ ਕੋਈ ਡਿਕਸ਼ਨਰੀ ਨਾ ਮਿਲੇ। ਤਾਂ ਫਿਰ ਉਦੋਂ ਅਸੀਂ ਸੋਚਿਆ ਵੀ ਸਾਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਹੈ ਇੱਥੇ ਪੰਜਾਬੀ ਕਮਿਊਨਿਟੀ ਵਾਸਤੇ, ਇੱਕ ਪੰਜਾਬੀ ਬੁੱਕ ਸਟੋਰ ਅਸੀਂ ਖੋਲੀਏ। ਫਿਰ 1993 ਵਿੱਚ ਮੈਂ ਇੰਡੀਆ ਗਿਆ ਅਤੇ ਉੱਥੋਂ ਫਿਰ ਬੁੱਕਸ ਵਗੈਰਾ ਲੈ ਕੇ ਆਇਆ ਪੰਜਾਬੀ ਦੀਆਂ ਅਤੇ ਹੋਰ ਦੂਸਰੀ ਲੈਂਗੁਏਜ ਦੀਆਂ। ਅਤੇ ਅਸੀਂ ਫਿਰ 1993 ਵਿੱਚ ਇੱਕ ਆਪਣੇ ਹੋਮ ਬੇਸਮੈਂਟ ਤੋਂ ਹੀ ਇੱਕ ਸ਼ੁਰੂ ਕੀਤਾ ਪਬਲੀਕੇਸ਼ਨ, ਏਸ਼ੀਅਨ ਪਬਲੀਕੇਸ਼ਨ, ਟੂ ਡਿਸਟ੍ਰੀਬਿਊਟ ਪੰਜਾਬੀ ਬੁੱਕਸ ਟੂ ਦੀ ਲਾਇਬ੍ਰੇਰੀ ਟੀਚਰਸ ਅਤੇ ਸਟੂਡੈਂਟ ਨੂੰ। ਉਦੋਂ ਫਿਰ ਉਹ ਫਿਰ ਕਾਫੀ ਸਾਲ ਚੱਲਦਾ, ਨਾਲ ਨਾਲ ਮੈਂ ਕੰਮ ਵੀ ਕਰਦਾ ਸੀ ਫਰੇਜ਼। ਮੈਂ ਫਿਰ ਫਰੇਜ਼ਰ ਵੈਲੀ ਰੀਜਨਲ ਲਾਇਬ੍ਰੇਰੀ ਉੱਥੇ ਚਲਾ ਗਿਆ ਐਬਟਸਫੋਰਡ, ਉੱਥੇ ਮੈਂ ਕਾਫੀ ਸਾਲ 10 ਸਾਲ ਕੰਮ ਕੀਤਾ। ਫਿਰ ਮੈਂ ਮੈਨੇਜਰ ਬਣ ਗਿਆ ਉੱਥੇ, ਅਤੇ ਉੱਥੇ ਵੀ ਪੰਜਾਬੀ ਕਮਿਊਨਿਟੀ ਸਾਡੀ ਹੈਗੀ ਸੀ, ਅਤੇ ਉਹਨਾਂ ਨੂੰ ਪ੍ਰੋਪਰਲੀ ਗਾਈਡ ਕਰਨਾ, ਕਿਸ ਤਰ੍ਹਾਂ ਇਨਫੋਰਮੇਸ਼ਨ ਲੈਣੀ ਹੈ, ਮੈਂ ਰੈਫਰੈਂਸ ਡੈਸਕ 'ਤੇ ਉਹਨਾਂ ਦੀ ਹੈਲਪ ਕਰਦਾ ਸੀ, ਉਹਨਾਂ ਨੂੰ ਕਿਤਾਬਾਂ ਅੱਛੀ ਅੱਛੀ ਮੰਗਾ ਕੇ ਦੇਣੀਆਂ। ਉਹ ਰਿਕੁਐਸਟ ਕਰਦੇ ਸੀ ਸਾਨੂੰ ਜੀ ਇਹ ਕਿਤਾਬ ਪੜ੍ਹਨੀ ਹੈ, ਅੰਮ੍ਰਿਤਾ ਪ੍ਰੀਤਮ ਦੀ ਪੜ੍ਹਨੀ ਹੈ ਜਾਂ ਨਾਨਕ ਸਿੰਘ ਦੇ ਨਾਵਲ ਪੜ੍ਹਨੇ ਨੇ। ਉਦੋਂ ਫਿਰ ਉਹਨਾਂ ਦੇ ਨਾਲ ਇਨਵੋਲਵ ਹੋਏ ਅਤੇ ਕਾਫੀ ਕਿਤਾਬਾਂ ਅਸੀਂ ਇੰਡੀਆ ਤੋਂ ਮੰਗਾ ਕੇ ਉੱਥੇ ਉਹਨਾਂ ਨੂੰ ਦਿੰਦੇ ਸੀ। ਅਤੇ ਇੱਕ ਵਾਰੀ ਮੈਂ ਬੈਠਾ ਸੀ ਅਤੇ ਫਿਰ ਮੈਨੂੰ ਫੋਨ ਆਇਆ, ਉੱਥੇ ਐਬਟਸਫੋਰਡ ਵਿੱਚ ਕਰੈਕਸ਼ਨਲ ਸੈਂਟਰ ਨੇ, ਐਬਟਸਫੋਰਡ ਕਰੈਕਸ਼ਨ ਸੈਂਟਰ ਜਿਹਨੂੰ ਅਸੀਂ ਪ੍ਰੀਜਨ ਜੇਲ ਕਹਿੰਦੇ ਹਾਂ, ਉੱਥੋਂ ਦੇ ਹੈੱਡ ਦਾ ਫੋਨ ਆਇਆ ਕਿ ਸਾਨੂੰ ਪਤਾ ਚੱਲਿਆ ਵੀ ਤੁਸੀਂ ਪੰਜਾਬੀ ਸਪੀਕਿੰਗ ਲਾਇਬ੍ਰੇਰੀਅਨ ਹੋ, ਅਤੇ ਸਾਡੇ ਇੱਥੇ ਬੜੇ ਸਾਰੇ ਜੇਲ੍ਹ ਵਿੱਚ ਜਿਹੜੇ ਪੰਜਾਬੀ ਸਪੀਕਿੰਗ ਜਿਨ੍ਹਾਂ ਨੇ ਕ੍ਰਾਈਮ ਕੀਤੇ ਨੇ ਜਾਂ ਕੁਝ ਉੱਥੇ ਆਪਣੀ ਸਜ਼ਾ ਭੁਗਤ ਰਹੇ ਸੀ, ਅਤੇ ਉਹਨਾਂ ਵਾਸਤੇ ਸਾਨੂੰ ਕੁਛ ਕਿਤਾਬਾਂ ਸੁਜੈਸਟ ਕਰੋ ਅਤੇ ਤੁਸੀਂ ਆਓ ਅਤੇ ਸਾਡੀ ਹੈਲਪ ਕਰੋ, ਕਿਉਂਕਿ ਉਹਨਾਂ ਨੂੰ ਅਸੀਂ ਉਹਨਾਂ ਦਾ ਮੈਂਟਲ ਸਟੇਟਸ ਠੀਕ ਕਰਨਾ ਚਾਹੁੰਦੇ ਹਾਂ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਜਦੋਂ ਉਹ ਆਪਣਾ ਜੇਲ੍ਹ ਟਰਮ ਪੂਰੀ ਕਰਕੇ ਸਜ਼ਾ ਭੁਗਤ ਕੇ ਬਾਹਰ ਨਿਕਲਣ ਤਾਂ ਉਹ ਅੱਛੇ ਆਦਮੀ ਬਣਨ। ਅਤੇ ਮੈਨੂੰ ਬੜਾ ਅੱਛਾ ਲੱਗਾ, ਫਿਰ ਮੈਂ ਜੇਲ੍ਹ 'ਚ ਗਿਆ, ਉਹਨਾਂ ਨੂੰ ਕਈ ਤਰ੍ਹਾਂ ਦੀਆਂ ਕਿਤਾਬਾਂ ਸੁਜੈਸਟ ਕੀਤੀਆਂ, ਫਿਰ ਜੇਲ੍ਹ ਲਾਇਬ੍ਰੇਰੀਅਨ ਨੇ ਮੇਰੇ ਕੋਲ ਸਾਡੇ ਕੋਲ ਕਾਫੀ ਕਿਤਾਬਾਂ ਖਰੀਦੀਆਂ, ਨਾਵਲ ਅਤੇ ਹੋਰ ਦੂਸਰੀਆਂ ਸਟੋਰੀਜ਼ ਬੁੱਕ ਅਤੇ ਸਪਿਰਿਚੁਅਲ ਬੁੱਕਸ ਵਗੈਰਾ। ਉਹ ਫਿਰ ਅਸੀਂ ਉਹਨਾਂ ਨੂੰ ਦਿੰਦੇ ਸੀ ਜੇਲ੍ਹ ਵਾਲਿਆਂ ਨੂੰ, ਜਿਹੜੇ ਸਾਡੇ ਉੱਥੇ ਕੈਦੀ ਹੈਗੇ ਸੀ ਪੰਜਾਬੀ ਸਪੀਕਿੰਗ, ਅਤੇ ਕਾਫੀ ਹੈਗੇ ਸੀ, ਉਹ ਫਿਰ ਪੜ੍ਹਦੇ ਸੀ ਤਾਂ ਫਿਰ ਬੜਾ ਅੱਛਾ ਲੱਗਦਾ ਸੀ ਉਹਨਾਂ ਨੂੰ ਵੀ ਚਲੋ ਜੇਲ੍ਹ 'ਚ ਬੈਠੇ ਉਹਨਾਂ ਨੂੰ ਪੰਜਾਬੀ ਲਿਟਰੇਚਰ ਮਿਲ ਰਿਹਾ। ਉਸਦੇ ਨਾਲ ਉਹਨਾਂ ਦਾ ਦਿਮਾਗ, ਉਹਨਾਂ ਦੀ ਥੋੜ੍ਹਾ ਸੋਚਣ ਦੀ ਸ਼ਕਤੀ ਥੋੜ੍ਹਾ ਚੇਂਜ ਹੋਈ, ਉਹ ਆਪਣੇ ਆਪ ਨੂੰ ਕਿਸ ਤਰ੍ਹਾਂ ਇੰਪਰੂਵ ਕਰ ਸਕਣ, ਅਤੇ ਉਹ ਪੰਜਾਬੀ ਲਿਟਰੇਚਰ ਦੇ ਥਰੂ ਉਹਨਾਂ ਨੂੰ ਕਾਫੀ ਫਾਇਦਾ ਹੋਇਆ, ਅਤੇ ਉਹ ਮੇਰਾ ਬੜਾ ਅੱਛਾ ਪ੍ਰੋਜੈਕਟ ਸੀ। ਅਤੇ ਉਸ ਤੋਂ ਬਾਅਦ ਇੱਕ ਐਗਸੀ ਕੇ ਗਏ ਉੱਥੇ ਰਿਸਰਚ ਸਟੇਸ਼ਨ, ਉੱਥੇ ਵੀ ਜੇਲ੍ਹ ਹੈਗੀ, ਫਿਰ ਉਹਨਾਂ ਨੂੰ ਵੀ ਅਸੀਂ ਕਿਤਾਬਾਂ ਭੇਜੀਆਂ, ਅਤੇ ਇਸ ਤਰ੍ਹਾਂ ਫਿਰ ਸਾਡਾ ਧੀਰੇ ਧੀਰੇ ਇੰਟਰਸਟ ਪੈਦਾ ਹੋ ਗਿਆ। ਜਿਹੜੇ ਹੋਸਪਿਟਲਸ ਨੇ, ਮੈਂ ਹੋਸਪਿਟਲ ਜਾਂਦਾ ਰਹਿੰਦਾ ਸੀ ਅਤੇ ਸਰੀ ਮੈਮੋਰੀਅਲ, ਅਤੇ ਉੱਥੋਂ ਦੇ ਪੇਸ਼ੈਂਟਸ ਨੂੰ ਮੈਂ ਮਿਲਿਆ, ਉਹ ਕਹਿੰਦੇ ਨੇ ਅਸੀਂ ਸਾਰਾ ਦਿਨ ਇੱਥੇ ਬਹੁਤ ਬੋਰ ਹੁੰਦੇ ਹਾਂ, ਕੋਈ ਹਫ਼ਤੇ ਵਾਸਤੇ ਐਡਮਿਟ ਹੈ ਜਾਂ 15 ਦਿਨ ਵਾਸਤੇ ਐਡਮਿਟ ਹੈ, ਉਹਨਾਂ ਵਾਸਤੇ ਨਾ ਕੋਈ ਟੈਲੀਵਿਜ਼ਨ ਪ੍ਰੋਗਰਾਮ ਨੇ ਉੱਥੇ, ਨਾ ਕੋਈ ਲਾਇਬ੍ਰੇਰੀ ਹੈਗੀ। ਉਹ ਚਾਹੁੰਦੇ ਨੇ ਵੀ ਅਸੀਂ ਇੱਥੇ ਬੈਠ ਕੇ ਪੰਜਾਬੀ ਲਿਟਰੇਚਰ ਪੜ੍ਹੀਏ, ਲੇਟੇ ਲੇਟੇ ਚਲੋ ਉਹਨਾਂ ਦਾ ਉਹਨਾਂ ਨੂੰ ਮੋਟੀਵੇਸ਼ਨ ਮਿਲੇ, ਉਹਨਾਂ ਸੈਲਫ ਸਪਿਰਿਚੁਅਲ ਕੋਈ ਚੀਜ਼ ਮਿਲੇ। ਇਹ ਮੈਂ ਚਾਹੁੰਦਾ ਕਿ ਸਾਡੀ ਕਮਿਊਨਿਟੀ ਨੂੰ ਇਹ ਹੁਣ ਕਰਨਾ ਚਾਹੀਦਾ ਹੈ ਕਿ ਜਿੰਨੇ ਵੀ ਇੱਥੇ ਹੋਸਪਿਟਲ ਨੇ ਉੱਥੇ ਸਾਡੇ ਲੋਕ ਬਹੁਤ ਐਡਮਿਟ ਹੁੰਦੇ ਨੇ, ਉਹਨਾਂ ਦੇ ਵਾਸਤੇ, ਉਹਨਾਂ ਦੀ ਜਲਦੀ ਸਪੀਡੀ ਰਿਕਵਰੀ ਵਾਸਤੇ ਅਸੀਂ ਚਾਹੁੰਦੇ ਹਾਂ ਕਿ ਇਹ ਕਿਤਾਬਾਂ ਥੋੜ੍ਹੀ ਜਿਹੀ ਪੰਜਾਬੀ ਕਲੈਕਸ਼ਨ ਉੱਥੇ ਕਾਰਨਰ ਬਣਾ ਲਈਏ। ਮੈਂ ਕਿਤਾਬਾਂ ਡੋਨੇਟ ਕਰਨ ਵਾਸਤੇ ਤਿਆਰ ਹਾਂ, ਲੇਕਿਨ ਹੋਸਪਿਟਲ ਨਾਲ ਕੋਈ ਗੱਲ ਕਰੇ ਕਿ ਹਾਂ ਵੀ ਅਸੀਂ ਇੱਥੇ ਕਲੈਕਸ਼ਨ ਰੱਖਾਂਗੇ,
ਤੇ ਉਹ ਜਿਹੜੇ ਪੇਸ਼ੈਂਟਸ ਨੇ ਉੱਥੇ ਜਾਂ ਜਿਹੜਾ ਸਟਾਫ ਹੈ ਨਰਸਿੰਗ, ਉਹ ਸਾਡੇ ਨਰਸਿਸ ਵਗੈਰਾ ਬਹੁਤ ਹੋ ਗਏ, ਡਾਕਟਰਸ ਬਹੁਤ ਨੇ ਸਾਰੇ ਹਸਪੀਟਲ ਸਾਡੇ ਪੰਜਾਬੀ ਸਪੀਕਿੰਗ। ਚਲੋ ਉਹ ਵੀ ਆਪਣੇ ਖਾਲੀ ਸਪੇਅਰ ਟਾਈਮ ਵਿੱਚ ਬੈਠ ਕੇ ਪੜ੍ਹ ਸਕਦੇ ਨੇ ਤੇ ਉਹਨਾਂ ਨੂੰ ਜਿਹੜੇ ਪੇਸ਼ੈਂਟਸ ਨੇ ਉਹਨਾਂ ਨੂੰ ਵੰਡ ਸਕਦੇ ਨੇ ਪੇਜ, ਉਹਨਾਂ ਦੀ ਬੈਡ ਤੇ ਜਾ ਕੇ ਵੀ ਇਹ ਕਿਤਾਬ ਪੜ੍ਹ ਲਓ, ਦੂਜੇ ਦਿਨ ਦੂਸਰੀ ਪੜ੍ਹ ਲਓ। ਇਹ ਮੈਂ ਚਾਹੁੰਦਾ ਉਹਦੇ ਨਾਲ ਉਹਨਾਂ ਦੀ ਇੰਨੀ ਅੱਛੀ ਸਪੀਡੀ ਰਿਕਵਰੀ ਹੋਏ ਕਿ ਉਹ ਆਪਣੇ ਦੁੱਖ ਸੁੱਖ ਸਾਰੇ ਭੁੱਲ ਜਾਣਗੇ ਤੇ ਉਹ ਬੜਾ ਅੱਛਾ ਰਹਿੰਦਾ। ਮੈਂ ਜਦੋਂ ਪੜ੍ਹਦਾ ਸੀ ਉੱਥੇ ਇੰਡੀਆ ਚ ਤੇ ਸਾਨੂੰ ਇੱਕ ਟੌਪਿਕ ਪੜ੍ਹਾਇਆ ਜਾਂਦਾ ਸੀ ਬਿਬਲੀਓਥੈਰੇਪੀ। ਬਿਬਲੀਓਥੈਰੇਪੀ ਮੀਨ ਟ੍ਰੀਟਮੈਂਟ ਆਫ ਪੇਸ਼ੈਂਟਸ ਵਿਦ ਦੀ ਹੈਲਪ ਆਫ ਬੁੱਕਸ, ਜਿਸ ਤਰ੍ਹਾਂ ਹੋਮਿਓਪੈਥੀ ਹੈ, ਦੂਸਰੀ ਕਈ ਤਰ੍ਹਾਂ ਦੇ ਆਯੁਰਵੇਦਾ ਸਿਸਟਮ ਹੈ, ਉਹਦੇ ਦਵਾਈਆਂ ਦੇ ਥਰੂ ਟ੍ਰੀਟ ਕਰਦੇ ਨੇ। ਲੇਕਿਨ ਜਿਹੜੀ ਬਿਬਲੀਓਥੈਰੇਪੀ ਹੈ ਉਹ ਹੈਗੀ ਹੈ ਕਿ ਬਿਬਲੀਓ ਮੀਨ ਬੁੱਕਸ, ਉਹ ਕਿਤਾਬਾਂ ਦੇ ਥਰੂ ਤੁਸੀਂ ਕਿਸ ਤਰ੍ਹਾਂ ਕਿਸੇ ਨੂੰ ਟ੍ਰੀਟ ਕਰ ਸਕਦੇ ਹੋ। ਉਹ ਫਿਰ ਸਾਨੂੰ ਉਹਦੀ ਟ੍ਰੇਨਿੰਗ ਦਿੱਤੀ ਜਾਂਦੀ ਸੀ। ਐਸੇ ਕਰਕੇ ਅਸੀਂ ਜੇਲ੍ਹ ਲਾਇਬ੍ਰੇਰੀ ਵਗੈਰਾ ਗਏ, ਉੱਥੇ ਫਿਰ ਜੇਲ੍ਹ ਲਾਇਬ੍ਰੇਰੀਅਨ ਉੱਥੇ ਜਿਹੜੇ ਉੱਥੇ ਇਨਮੇਟ ਸੀ ਉਹਨਾਂ ਨੂੰ ਦੱਸਿਆ, ਉਹ ਫਿਰ ਆਪਣੀ ਕਿਸ ਤਰ੍ਹਾਂ ਚੇਂਜ ਕਰਦੇ ਸੀ ਆਪਣਾ ਬਿਹੇਵੀਅਰ। ਇਸੇ ਤਰ੍ਹਾਂ ਹੋਸਪਿਟਲ ਲਾਇਬ੍ਰੇਰੀ 'ਚ ਮੈਂ ਚਾਹੁੰਦਾ ਬਿਬਲੀਓਥੈਰੇਪੀ ਸ਼ੁਰੂ ਕੀਤੀ ਜਾਏ, ਜਿਹੜੇ ਪੇਸ਼ੈਂਟਸ ਜਿਹਨੂੰ ਹਾਈ ਬਲੱਡ ਪ੍ਰੈਸ਼ਰ ਪੇਸ਼ੈਂਟਸ ਹੈਗੇ ਨੇ ਜਾਂ ਜਿਹਨੂੰ ਹੋਰ ਕੋਈ ਹਾਰਟ ਦੀ ਬਿਮਾਰੀ, ਉਹਨਾਂ ਨੂੰ ਇਹੋ ਜਿਹੀ ਰਿਲੈਕਸਿੰਗ ਕਿਤਾਬ ਸੁਜੈਸਟ ਕੀਤੀ ਜਾਏ ਪੰਜਾਬੀ 'ਚ, ਤਾਂ ਕਿ ਪੜ੍ਹਨ ਤੋਂ ਬਾਅਦ ਉਹਨੂੰ ਬੜਾ ਹਲਕਾ ਮਹਿਸੂਸ ਹੋਏ, ਉਹ ਤਾਂ ਆਟੋਮੈਟਿਕਲੀ ਬਲੱਡ ਪ੍ਰੈਸ਼ਰ ਨੋਰਮਲ ਹੋ ਜਾਏ। ਇਸ ਤਰ੍ਹਾਂ ਦਾ ਹੁਣ ਮੈਂ ਚਾਹੁੰਦਾ ਵੀ ਇਸ ਤਰ੍ਹਾਂ ਦਾ ਐਕਸਪੈਰੀਮੈਂਟ ਕੀਤੇ ਜਾਣ ਤੇ ਸਾਰੇ ਹੋਸਪਿਟਲ ਲਾਇਬ੍ਰੇਰੀ ਵਿੱਚ, ਚਾਹੇ ਕੈਨੇਡਾ ਕਿਹੜੀ ਵੀ ਜਗ੍ਹਾ ਨੇ, ਉੱਥੇ ਥੋੜ੍ਹੀ ਥੋੜ੍ਹੀ ਕਿਤਾਬਾਂ ਪੰਜਾਬੀ ਦੀ ਅਸੀਂ ਰੱਖੀਏ ਤੇ ਉਹ ਪੜ੍ਹਨ ਸਾਡੇ ਲੋਕੀ ਤੇ ਆਪਣੇ ਰਿਕਵਰੀ ਜਲਦੀ ਕਰ ਸਕਣ। ਮੈਂ ਜਦੋਂ ਪੜ੍ਹਦਾ ਮਤਲਬ ਪੜ੍ਹਦਾ ਲਿਖਦਾ ਰਿਹਾ, ਸ਼ੁਰੂ ਵਿੱਚ ਲਾਇਬ੍ਰੇਰੀ 'ਚ ਰਿਹਾ ਤੇ ਹਰ ਟੋਪ ਮਤਲਬ ਕਈ ਤਰ੍ਹਾਂ ਦੇ ਸਾਡੇ ਟੋਪਿਕਸ ਆਉਂਦੇ ਸੀ ਜਿਹਦੇ 'ਚ ਲਿਟਰੇਚਰ ਨਹੀਂ ਮਿਲਦਾ ਸੀ। ਤੇ ਜਿਸ ਤਰ੍ਹਾਂ ਇੰਡੀਆ 'ਚ ਰਹਿ ਕੇ ਅਸੀਂ ਕਿਤਾਬ ਮੈਂ ਇੱਕ ਕਿਤਾਬ ਲਿਖੀ ਸੀ ਯੂਨੀਵਰਸਿਟੀ ਲਾਇਬ੍ਰੇਰੀ ਬਿਲਡਿੰਗਸ ਇਨ ਇੰਡੀਆ ਲਾਇਬ੍ਰੇਰੀ, ਕਿਉਂਕਿ ਇੰਡੀਆ 'ਚ ਕਾਫੀ ਯੂਨੀਵਰਸਿਟੀਆਂ ਸੀ ਉਦੋਂ, ਤਕਰੀਬਨ 100 ਤੋਂ ਜ਼ਿਆਦਾ ਯੂਨੀਵਰਸਿਟੀਆਂ ਸੀ, ਅੱਜ ਤੋਂ 50 ਸਾਲ ਪਹਿਲੇ ਦੀ ਗੱਲ ਕਰ ਰਹੇ ਹਾਂ। ਤੇ ਲੇਕਿਨ ਉਹਨਾਂ ਦੀ ਲਾਇਬ੍ਰੇਰੀ ਬਿਲਡਿੰਗਸ ਨਹੀਂ ਅਲੱਗ ਨਹੀਂ ਹੁੰਦੀਆਂ ਸੀ, ਉਹ ਕਿਸੇ ਬਿਲਡਿੰਗ ਕਿਸੇ ਡਿਪਾਰਟਮੈਂਟ ਦੇ ਨਾਲ ਅਟੈਚ ਹੋ ਕੇ ਲਾਇਬ੍ਰੇਰੀ ਕਲੈਕਸ਼ਨ ਡਿਵੈਲਪ। ਫਿਰ ਮੈਂ UGC ਯੂਨੀਵਰਸਿਟੀ ਗ੍ਰੈਂਟ ਕਮਿਸ਼ਨ ਹੈਗਾ, ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਇਸ ਟੋਪਿਕ ਤੇ PhD ਕਰੋ ਤੇ ਇਹਦੇ ਬਾਰੇ ਸਾਰਾ ਦੱਸੋ ਕਿ ਕਿਹੜੀ ਕਿਹੜੀ ਆਲਰੇਡੀ ਬਿਲਡਿੰਗਸ ਹੈਗੀਆਂ ਨੇ, ਫਿਰ ਉਹਨਾਂ ਨੂੰ ਕੰਪੇਅਰ ਕਰੋ ਇੰਗਲੈਂਡ ਦੀ ਯੂਨੀਵਰਸਿਟੀਆਂ ਨਾਲ, ਉਹਨਾਂ ਦੀ ਬਿਲਡਿੰਗ ਕੀ ਹੋ ਜਾਂ ਨੇ, ਤੇ ਫਿਰ ਉਸਦੇ ਡਾਕੂਮੈਂਟ ਬਣਾਓ ਤਾਂ ਕਿ ਫਿਊਚਰ ਜੇ ਅਸੀਂ ਲਾਇਬ੍ਰੇਰੀ ਬਿਲਡਿੰਗਸ ਬਣਨੀਆਂ ਨੇ ਉਹ ਕਿਸ ਤਰ੍ਹਾਂ ਦੀਆਂ ਹੋਣ। ਉਹ ਫਿਰ ਮੈਂ ਸਾਰੀਆਂ ਬਿਲਡਿੰਗ ਦਾ ਸਰਵੇ ਕੀਤਾ ਇੰਡੀਆ ਦੀਆਂ, ਤਕਰੀਬਨ 80 ਯੂਨੀਵਰਸਿਟੀ ਦੀਆਂ। ਉਹ ਫਿਰ ਸਰਵੇ ਤਕਰੀਬਨ 5-6 ਸਾਲ ਲੱਗ ਗਏ। ਉਹ ਫਿਰ ਉਸ ਤੋਂ ਬਾਅਦ ਮੈਂ ਦੇਖਿਆ ਵੀ ਕਿਹੜੀ ਕਿਹੜੀ ਯੂਨੀਵਰਸਿਟੀ 'ਚ ਕੀ ਖਾਮੀਆਂ ਨੇ, ਕੀ ਡਰੋਬੈਕਸ ਨੇ, ਉਹ ਫਿਰ ਤਾਂ ਕਿ ਉਹ ਡਰੋਬੈਕਸ ਦੁਬਾਰਾ ਰਿਪੀਟ ਨਾ ਹੋਣ ਫਿਊਚਰ ਪਲੈਨਿੰਗ 'ਚ। ਸਾਡੇ ਜਿਹੜੇ ਸਿੱਖਿਆ ਅਤੇ ਲਿਟਰੇਚਰ ਵਾਸਤੇ ਕੋਈ ਡਾਕੂਮੈਂਟ ਨਹੀਂ ਮਿਲਦਾ, ਕੋਈ ਇੰਡੈਕਸਿੰਗ ਜਾਂ ਐਬਸਟ੍ਰੈਕਟਿੰਗ ਸਰਵਿਸ ਨਹੀਂ ਹੈਗੀ ਜਿੱਥੇ ਸਾਨੂੰ ਪਤਾ ਚੱਲੇ ਵੀ ਤੁਹਾਡੇ ਸਿੱਖਾਂ ਦੇ ਬਾਰੇ ਪੰਜਾਬੀ 'ਚ ਜਾਂ ਅੰਗਰੇਜ਼ੀ 'ਚ ਕੀ ਛਪਿਆ। ਉਦੋਂ ਫਿਰ ਮੈਂ ਕਿਤਾਬ ਲਿਖੀ ਸਿੱਖ ਦੇਅਰ ਲਿਟਰੇਚਰ ਔਨ ਪੋਲੀਟਿਕਸ ਹਿਸਟਰੀ, ਉਹ ਸਾਰ ਉਹ ਵੀ ਕਾਫੀ ਸਾਲ ਲੱਗੇ। ਤੇ ਉਸ ਤੋਂ ਬਾਅਦ ਜੋ ਕੈਨੇਡਾ ਆਉਣ ਤੋਂ ਬਾਅਦ ਫਿਰ ਮੈਂ ਫਿਰ ਪਬਲੀਕੇਸ਼ਨ ਆਪਣਾ ਸ਼ੁਰੂ ਕੀਤਾ। ਤੇ ਜਦੋਂ ਹੋਸਪਿਟਲ ਜਾਂਦੇ ਸੀ, ਸਰੀ ਮੈਮੋਰੀਅਲ ਹੋਸਪਿਟਲ ਦੀ ਲਾਇਬ੍ਰੇਰੀਅਨ ਇੱਕ ਵਾਰੀ ਮਿਲੀ ਗੌਰੀ, ਉਹ ਕਹਿੰਦੀ ਸੀ ਸਾਡੇ ਇੱਥੇ ਰੂਲ ਹੈਗਾ ਕਿ ਜਦੋਂ ਡਿਲੀਵਰੀ ਹੁੰਦੀ ਬੱਚੇ ਦੀ ਉਹਨੂੰ 2-3 ਦਿਨ ਦੇ ਅੰਦਰ ਅੰਦਰ ਨਾਂ ਰੱਖਣਾ ਪੈਂਦਾ, ਤੇ ਤੁਹਾਡੇ ਸਿੱਖਾਂ ਦੇ ਨਾਂ ਤੇ ਕੋਈ ਕਿਤਾਬ ਹੀ ਨਹੀਂ ਹੈ ਕਿ ਬੇਬੀ ਨੇਮਸ ਤੇ, ਗੋਰਿਆਂ ਦੇ ਨਾਂ ਤੇ ਬਹੁਤ ਸੀ, ਤੇ ਇਸ ਕਰਕੇ ਪਲੀਜ਼ ਸਾਨੂੰ ਸੁਜੈਸਟ ਕਰੋ ਜਾਂ ਲਿਖੋ। ਉਦੋਂ ਫਿਰ ਮੈਂ ਕਿਤਾਬ ਲਿਖੀ ਲਿਖੀ ਸੀ ਡਿਕਸ਼ਨਰੀ ਆਫ ਸਿੱਖ ਨੇਮਸ, ਉਦੋਂ ਮੈਂ UBC ਵੀ ਕੰਮ ਕਰਦਾ ਸੀ, ਤੇ ਉਦੋਂ ਇਹ ਵਾਲੀ ਕਿਤਾਬ ਲਿਖੀ। ਤੇ ਜਦੋਂ ਕਿਤਾਬ ਲਿਖੀ ਤਾਂ ਵੈਨਕੂਵਰ ਸਨ ਵਿੱਚ ਜਦੋਂ ਰਿਲੀਜ਼ ਹੋਈ, ਵੈਨਕੂਵਰ ਸਨ ਵਿੱਚ ਮੇਰੀ ਫੋਟੋ ਤੇ ਇਸ ਕਿਤਾਬ ਦੇ ਬਾਰੇ ਬਹੁਤ ਇਨਫੋਰਮੇਸ਼ਨ ਹੋਈ ਉਦੋਂ March 2000 ਵਿੱਚ। ਮੈਂ ਹੈਰਾਨ ਹੋ, ਸਾਰੇ ਲੋਕੀ ਕਹਿਣ ਲੱਗੇ ਤੁਸੀਂ ਬਹੁਤ ਅੱਛਾ ਕੰਮ ਕੀਤਾ। ਉਹ ਫਿਰ ਪਬਲਿਸਿਟੀ ਹੋ ਗਈ, ਫਿਰ ਸਭ ਮੰਗਾਉਣ ਲੱਗ ਪਏ ਸਕੂਲ ਲਾਇਬ੍ਰੇਰੀ ਵਾਲੇ, ਇਹ ਨਾਵਾਂ ਦਾ ਅਸੀਂ ਨਾਂ ਕਿਸ ਤਰ੍ਹਾਂ ਰੱਖਦੇ ਹਾਂ, ਨੇਮਿੰਗ ਸੈਰੇਮਨੀ ਸਾਡੇ ਪੰਜਾਬੀ ਕਮਿਟੀ ਸਿੱਖ ਕਮਿਟੀ ਕਿਸ ਤਰ੍ਹਾਂ ਹੁੰਦੀ ਹੈ, ਤੇ ਉਹਨਾਂ ਦੇ ਕੀ ਮਤਲਬ ਹੁੰਦੇ ਨੇ, ਨਿਕਨੇਮ ਕੀ ਨੇ, ਇਹ ਉਸ ਕਿਤਾਬ ਦੇ ਬਾਰੇ ਸਾਰੀ ਇਨਫੋਰਮੇਸ਼ਨ ਸੀ। ਤੇ ਫਿਰ ਉਸ ਤੋਂ ਬਾਅਦ ਜਿਹੜੇ ਕਈ ਕਹਿੰਦੇ ਸੀ ਅਸੀਂ ਸਿੱਖ ਨਹੀਂ ਹੈਗੇ, ਸਾਡੀ ਅਸੀਂ ਪੰਜਾਬੀ ਹਾਂ, ਹਿੰਦੂ ਮੁਸਲਿਮ ਉਹ ਵੀ ਪੰਜਾਬੀ, ਉਹ ਕਹਿੰਦੇ ਸਾਡੇ ਵਾਸਤੇ ਵੀ ਕੋਈ ਕਿਤਾਬ ਲਿਖੋ। ਫਿਰ ਮੈਂ ਉਹਨਾਂ ਵਾਸਤੇ ਇਹ ਵਾਲੀ ਕਿਤਾਬ ਲਿਖੀ, ਪੰਜਾਬੀ ਨੇਮਸ ਐਂਡ ਦੀਅਰ ਮੀਨਿੰਗ, ਸਾਡੇ ਪੰਜਾਬੀ ਕੀ ਨਾਂ ਨੇ, ਚਾਹੇ ਉਹ ਹਿੰਦੂ ਨੇ ਮੁਸਲਿਮ ਨੇ ਜਾਂ ਸਿੱਖ ਨੇ, ਉਹਨਾਂ ਦੇ ਫਿਰ ਕੀ ਮਤਲਬ ਨੇ, ਕੀ ਰੀਤੀ ਰਿਵਾਜ਼ ਨੇ ਨਾਂ ਰੱਖਣ ਦੇ, ਇਸ ਤਰ੍ਹਾਂ ਦੀ ਕਿਤਾਬਾਂ ਲਿਖੀ। ਤੇ ਫਿਰ ਮੈਂ ਜਦੋਂ ਉੱਥੇ ਯੂਨੀਵਰਸਿਟੀ ਆਫ ਇਲੀਨੋਇਸ ਸੀ, ਫਿਰ ਮੈਂ ਇਹ ਕਿਤਾਬ ਲਿਖੀ
इंटरनेशनल बिबलोग्राफी ऑफ सिख स्टडीज़ है। तकरीबन 5 साल लगे तो यूनिवर्सिटी ने मैं स्पॉन्सर किया, तो मैं इंग्लैंड ऑस्ट्रे मतलब होर काफ़ी कंट्रीज गया, सारा देखा भी कितने कितने साडा लिटरेचर पे है सिखिज़म के बारे पंजाबी और इंग्लिश, फिर डॉक्यूमेंट मैं की। तो हूँ रीसेंटली जो तो मैं थोड़ा दसिया भी वाली किताब मैं लिखी साउथ एशियन राइटर्स इन कैनेडा, यह लेटेस्ट हैगी है। तो हूँ मैं जरा वर्क कर रहा वो कर रहा पंजाबी लेखक इन कैनेडा दे पंजाबी लेखक, वो पंजाबी च आएगी सिर्फ वो, क्योंकि जी यह किताब से मैं लाइब्रेरियन वास्ते लिखे से गोरे लाइब्रेरियन जेडे पंजाबी नहीं जानते। तो हूँ मैं लिख रहा पंजाबी लेख कैनेडा दे पंजाबी लेखक, वो सारे जिन्हें भी 500 तो ज़्यादा हूँ हो गए ने लेखक, उन्होंने बारे सारी इन्फॉर्मेशन होएगी, वो कितों आए की किया उन्होंने की लिखिया उन्होंने की कॉन्टैक्ट एड्रेस वगैरह ने, इस तरह का मैं काम कर रहा। मैं वो तो काफ़ी साल तो यह काम कर रहा है कि साडा जे कैनेडा कोई इनसाइक्लोपीडिया नहीं है, इनसाइक्लोपीडिया ऑफ इंडियंस इन कैनेडा, तो वो हूँ काफ़ी सालों तो काम कर तकरीबन 1000 पेजिस मेरे को हो गए ने प्रिंट उनके टाइप पेजिस है ने फोटोग्राफ ने, हर तरह की इनफॉर्मेशन है साड़ी हिस्टरी पंजाबी कम्युनिटी या सिख कम्युनिटी कदों तो इतने आए उन्होंने की किया कि हार्डशिप की 125 साल तो ज़्यादा हो गए ने सानू आए, तो पंजाबी लिटरेचर के बारे उन पूरा दिता हुआ से इनफॉर्मेशन दिती हुई है भी किस तरह पंजाबी ग्रो होंगी गई टीचिंग भी लर्निंग भी। हूँ असं इन्ने लकी हाँ कि 4 यूनिवर्सिटियाँ इतने BC च ही पंजाबी पढ़ाई जा रही है, पब्लिक स्कूलों पढ़ा जी पंजाबी पढ़ाई, तो 4 पंजाबी स्कूल ने सिख अकैडमी है, गुरु अंगद देव एलीमेंट्री स्कूल है, खालसा स्कूल है, दैन वी हैव दशमेश अकैडमी एबट्सफोर्ड, तो इस तरह साढ़े किन्ने स्कूल खुल गए जो पंजाबी पढ़ा रहे हैं अप टू ग्रेड 12। तो बड़ी माण की गल है कि दूसरे कंट्रिया विदेशों आके साड़ी पंजाबी इन्नी ग्रो हो रही है बिकॉज एवरी वन इज़ कंट्रीब्यूटिंग, सब लोग कंट्रीब्यूट कर रहे हैं, टीचर भी पेरेंट्स भी लाइब्रेरियन, हम असी एफर्ट्स कर रहे हैं भी हर जगह पंजाबी होए, पंजाबी दे साइन लगन लग पे ने सड़कों पर, तो इट्स ए गुड थिंग। सब तरह की इनफॉर्मेशन हैगी 30-40 चैप्टर्स है अंदर भी, जिस तरह साउथ एशियन इन एजुकेशन साड़े एजुकेशन फील्ड कौन कौन बड़े बड़े प्रोफेसर बने, कौन कौन की होया, साउथ एशियन मीडिया से मैं बड़ा वाला लिख रहा, साउथ एशियन मीडिया बहुत वाडा रोल प्ले कर, हूँ इन्ने न्यूज़पेपर पंजाबी दे हिंदी दे इतों छपते हैं, टैलीविजन प्रोग्राम आते हैं टोरोंटो तो कैलगरी तो उतों टोरोंटो तो मेरे को गया था 20-25 पेपर उतों छपते हैं पंजाबी दे, मैं हैरान होगा भी इन्ना कुछ छप रहा है, तो लेकिन कोई कंट्रोल नहीं है, इस करके लोग छाप रहे हैं कि न्यूज़पेपर फ्री वंड रहे हैं, तो वही मैं चाहता इस तरह किताबा भी इतने छपन तो उन्होंने तुम फ्री वंडो तो है हर हफ्ते न्यूज़पेपर छाप के फ्री वंड देते हैं क्योंकि उन्होंने एडवरटाइजर तो पैसे ले लेने उतों कमा रहे हैं फ्री छपते हैं गुरुद्वारे मंदिर स्टोर सब जगह फ्री न्यूज़पेपर होंगे ने, तो वो फिर मीडिया से मैं वो बड़ा वाला चैप्टर दिता कि न्यूज़पेपर कि छपते हैं कितों छपते हैं की होंगे की उन्होंने सर्कुलेशन है, तो उस तो अलावा साढ़े यंग बच्चे की कर रहे हैं यूथ वगैरह किड़े कोर्सिज कर रहे हैं की हो रहा है सारा वो इनसाइक्लोपीडिया तक। हाँ जिस तरह साउथ एशियन पीपल इन स्पोर्ट्स खेलों में कैनेडियन मेन स्ट्रीम खेल साढ़े हॉकी फुटबॉल हर फील्ड साढ़े है फिर जिस तरह फिल्म के जो एक्टर्स ने कई साढ़े है एक्टर्स ਜਿਹੜੇ ਇੱਥੇ ਸਾਊਥ ਏਸ਼ੀਅਨ ਬੈਕਗਰਾਊਂਡ ਦੇ ਨੇ ਜਿਹੜੇ ਕੈਨੇਡੀਅਨ ਫਿਲਮਸ ਔਰ ਅਮੈਰੀਕਨ ਫਿਲਮ ਵਿੱਚ ਕੰਮ ਕਰਦੇ ਨੇ ਉਹਨਾਂ ਦੇ ਬਾਰੇ ਇਨਫੋਰਮੇਸ਼ਨ, ਅਤੇ ਇੰਸਟੀਟਿਊਸ਼ਨ ਜਿੰਨੇ ਵੀ ਨੇ ਮੰਦਿਰ ਗੁਰਦੁਆਰੇ ਉਹਨਾਂ ਦੀ ਸਾਰੀ ਡਾਇਰੈਕਟਰੀ ਵਿੱਚ ਹੋਏਗੀ, ਐਵਰੀਥਿੰਗ ਇਟ ਕੰਟੇਨਸ ਐਵਰੀਥਿੰਗ ਅਬਾਊਟ ਈਵਨ ਪੰਜਾਬੀ ਦੇ ਟੀਚਿੰਗ ਵਗੈਰਾ ਕਿੱਥੇ ਕਿੱਥੇ ਹੈਗੀ ਹੈ ਕੀ ਹੈਗਾ ਸਾਰਾ ਕੈਨੇਡਾ ਦੇ ਬਾਰੇ। ਪੰਜਾਬ ਨੈਸ਼ਨਲ ਬੈਸਟ ਲਾਇਬ੍ਰੇਰੀਅਨ ਅਵਾਰਡਸ फॉर माई कंट्रीब्यूशन इन लाइब्रेरियनशिप पर्टिकुलरली पंजाबी और लैंगुएज से रिलेटिड, वो पंजाब का बेस्ट अवार्ड है उन्होंने मैं कहा ही दी बेस्ट लाइब्रेरियन, वो फिर मैं दिल्ली बहुत वाडा फंक्शन हो फिर मैं उत्थे गया फिर उन्होंने मैंने अवार्ड दिता, फिर एक है साड़ी सोसाइटी फॉर इनफॉर्मेशन साइंस उन्होंने मैं फैलोशिप दी, फिर दूसरा इतने इंडो कैनेडियन शास्त्री इंस्टीट्यूट है कैलगरी उन्होंने फिर मैं इंडिया जाने वास्ते ट्रैवल ग्रांट दी फॉर माई प्रोजेक्ट इंडियन डायस्पोरा
ਸਾਡਾ ਜਿਹੜਾ ਪੰਜਾਬੀ ਡਾਇਸਪੋਰਾ ਹੈ ਉਹਦੇ ਬਾਰੇ ਇੱਕ ਪ੍ਰੋਜੈਕਟ ਮੈਂ ਇੱਥੇ ਕੀਤਾ ਸੀ ਜਦੋਂ ਮੈਂ UBC ਸੀ। ਫਿਰ ਉਹਨਾਂ ਨੇ ਇੰਡੀਆ ਆਉਣ ਜਾਣ ਦਾ ਖਰਚਾ ਔਰ ਉੱਥੇ ਰਹਿਣ ਦਾ 3 ਮਹੀਨੇ ਦਾ ਸਾਰਾ ਉਹਨਾਂ ਨੇ ਕੀਤਾ। ਇਸ ਤਰ੍ਹਾਂ ਦੇ ਅਵਾਰਡ ਮਿਲਦੇ ਗਏ ਟਾਈਮ ਟੂ ਟਾਈਮ। ਬਸ